ਹਨੇਰਾ ਨਹੀਂ ਜਲਦੀ ਹੋ ਜਾਂਦਾ ਨਾ ਉਰੇ। ਗਰਮੀਆਂ 'ਚ 8-9 ਵਜੇ ਤੱਕ ਰਹਿੰਦਾ ਦਿਨ, ਤੇ ਹਰਾ ਸਿਰਫ 5:30 ਵਜੇ ਤੇ ਬਾਹਰ ਦਾ ਹਾਲ ਦੇਖੀਏ। ਵੈਲਕਮ ਬੈਕ ਟੂ ਅਨਦਰ ਵਲੌਗ। ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਪਹਿਲਾ ਤਾਂ ਅਪਡੇਟ ਕਿ मेरी कार स्टक हो चुकी है। सब तो पहला अपडेट इन गड्डी आप सक्सेसफुल। दैट्स अ गुड स्टार्ट ऑफ द डे। नॉट डे सर, गुड स्टार्ट ऑफ द ट्रिप। सो या मैं कह रहा ਸੀ ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ ਬਿਕੋਜ਼ ਅੱਜ ਦੀ ਵੀਡੀਓ ਵਿੱਚ ਪਹਿਲਾਂ ਤਾਂ ਅਪਡੇਟ ਜਿਹੜਾ ਹੈਗਾ ਕਿ ਅਸੀਂ ਚੱਲੇ ਹਾਂ ਟੋਰਾਂਟੋ। ਅੱਜ ਦਾ ਜਿਹੜਾ ਹੈਗਾ ਟੋਰਾਂਟੋ ਦਾ ਗੇੜਾ, ਤੇ ਲਾਸਟ ਗੇੜਾ ਵੀ ਟੋਰਾਂਟੋ ਦਾ ਸੀਗਾ ਬਟ ਮੈਂ ਰਿਕਾਰਡ ਨਹੀਂ ਕੀਤਾ ਬਿਕੋਜ਼ ਮੇਰਾ ਮੂਡ ਥੋੜਾ ਸਹੀ ਨਹੀਂ ਸੀਗਾ। ਮੈਂ ਕਿਹਾ ਸੀਗਾ ਆਫ ਕੋਰਸ ਕਿ ਹਾਂ ਮੈਂ ਵਲੌਗ ਕਰੂੰਗਾ ਐਂਡ ਆਈ ਐਮ ਡੂਇੰਗ ਰਾਈਟ ਨਾਓ। ਆਈ ਵਾਜ਼ ਨਾਟ ਫੀਲਿੰਗ ਸੋ ਗੁੱਡ ਬਟ ਓਕੇ, ਇਟ ਇਜ਼ ਵਾਟ ਇਟ ਇਜ਼। ਸਮਟਾਈਮਸ ਯੂ ਹੈਵ ਟੂ ਡੀਲ ਵਿਦ ਦ ਲਾਈਫ, ਜਿੱਦਾਂ ਲਾਈਫ ਤੁਹਾਡੇ ਹੱਕ 'ਚ ਆ ਰਹੀ ਹੈ ਉੱਦਾਂ। ਸੋ ਯਾ ਪਹਿਲਾਂ ਐਜ਼ ਆਲਵੇਜ਼ ਆਪਣਾ ਟਿਫਨ ਚੱਕੀ, ਉਸ ਤੋਂ ਬਾਅਦ ਬਾਕੀ ਦੀ ਗੱਲਾਂ ਕਰਦੇ ਹਾਂ। ਟਿਫਨ ਆਪਾਂ ਚੱਕ ਲਿਆ। ਵਿਨੀਪੈਗ ਕਰਨ ਜਗ੍ਹਾ ਪਤਾ ਹੋਣੀ ਆ ਇਹ ਸਾਰਿਆਂ ਨੂੰ, ਪੱਕੀ ਗੱਲ ਹੈ। ਇਹ ਹੈਗਾ ਉਹਦਾ ਫੇਮਸ ਇੱਕ ਰੈਸਟੋਰੈਂਟ, ਟਿਫਨਸ ਵਗੈਰਾ ਵਾਸਤੇ ਵਧੀਆ ਮਿਲ ਜਾਂਦੇ ਨੇ। ਜੇ ਕੋਈ ਨਵਾਂ ਆ ਰਿਹਾ ਤਾਂ ਟੈਨਸ਼ਨ ਨਾ ਲਿਓ, ਵਿਨੀਪੈਗ 'ਚ ਦਾਵਤ ਸਰਚ ਕਰ ਲਿਓ, ਤੁਹਾਨੂੰ ਵਧੀਆ ਸਭ ਕੁਝ ਖਾਣ ਪੀਣ ਨੂੰ ਮਿਲ ਜੂਗਾ। ਹੁਣ ਚੱਲਦੇ ਆਪਾਂ ਟਰੱਕ ਵੱਲ, ਦੇਖਦੇ ਹਾਂ ਲੋਡ ਦਾ ਕੀ ਹਿਸਾਬ ਕਿਤਾਬ ਹੈ ਅਤੇ ਦਿੰਦੇ ਹਾਂ ਅਪਡੇਟ। ਸੋ ਸਟੇ ਟਿਊਨਡ। ਵੈਲਕਮ ਬੈਕ ਇਨਟੂ ਮਾਈ ਲਾਈਫ। ਹੋ ਸਕਦਾ ਹੈ ਕਿ ਹਾਂ ਮੇਰੀ ਲਾਈਫ ਹੋਵੇ ਤੇ ਕੋਈ ਪ੍ਰੋਬਲਮ ਨਾ ਹੋਈ ਹੋਵੇ। ਸੋ ਹੁਣ ਟ੍ਰੇਲਰ ਅਸੀਂ ਹੁੱਕ ਕਰ ਲਿਆ ਸੀਗਾ ਅਤੇ ਅੱਗੇ ਵੀ ਕਰ ਲਿਆ ਸੀਗਾ। ਮੈਂ ਵਾਇਰਿੰਗ ਕਨੈਕਟ ਕੀਤੀ ਤਾਂ ਦੇਖਿਆ ਆਪਣੀ ਜਿਹੜੀ ਇਲੈਕਟ੍ਰੀਕਲ ਵਾਇਰ ਹੁੰਦੀ ਹੈ ਉਹ 'ਚ ਵੀ ਫੋਲਟ ਹੈ, ਅਤੇ ਕੋਈ ਵੀ ਜਿਹੜੀ ਲਾਈਟਸ ਹੁੰਦੀਆਂ ਨੇ ਉੱਤੇ ਹੈ ਨਾ ਉਹ ਨਹੀਂ ਚੱਲ ਰਹੀਆਂ ਨੇ, ਨਾ ਇੰਡੀਕੇਟਰਸ ਨਾ ਕੁਛ, ਨਥਿੰਗ। ਸੋ ਇੱਕ ਵਾਰੀ ਫਿਰ ਟਰਾਈ ਕਰਾਂਗੇ ਮੋਸਟ ਪ੍ਰੋਬਬਲੀ, ਦੇਖਦੇ ਹਾਂ ਕੀ ਹੁੰਦਾ ਹੈ। ਬਾਬੇ ਦਿੱਕਤ ਆਣੀ ਹੁੰਦੀ ਹੈ ਨਾ। ਇੱਕ ਵਾਰੀ ਫਿਰ ਲਾ ਕੇ ਦੇਖ ਲੈਂਦੇ ਹਾਂ। ਲੱਗੀ ਤਾਂ ਬਹੁਤ ਵਧੀਆ, ਨਹੀਂ ਲੱਗੀ ਤਾਂ ਕੀ ਕਹਿ ਸਕਦੇ ਆ। ਨਾ ਨਾ ਲਾਨਾ ਹੁਣ ਕੀ ਕਹਿੰਦੇ ਸੀ? ਓਕੇ, ਹੁਣ ਲੱਗਦਾ ਸਰਵਿਸ ਕਾਲ ਪਊਗੀ ਤਾਂ ਤੱਕ ਆਪਾਂ ਬੰਦ ਹਥੌੜਾ ਤੇ ਅੱਗੀ। ਓ ਵਾਹਿਗੁਰੂ, ਬੁੜੇ ਹੋ ਗਏ ਆ। ਲੱਟਾਂ ਮਾਰਦਾ, ਲੱਟਾਂ ਉਹਦੀਆਂ ਚੱਲਦੀਆਂ ਨਹੀਂ। ਓਏ ਲੈ ਜਾ, ਓਏ ਇੰਡੀਆ ਲੈ ਜਾ ਮੇਰਾ ਵੀਰ। ਮਿੰਤਾਂ ਵਾਲੀ ਉਹ ਗੱਲ, ਹੁਣ ਤੋਂ 3 ਸਾਲ ਹੋ ਗਏ। ਨਿੱਕਾ ਜਿਹਾ ਅਪਡੇਟ ਕਿ ਸਰਵਿਸ ਕਾਲ ਵਾਲਾ ਬੰਦਾ ਆ ਚੁੱਕਿਆ, ਉਹਨੂੰ ਚੈੱਕ ਕਰ ਰਿਹਾ। 8:30 ਹੋ ਚੁੱਕੇ ਨੇ ਆਲਰੇਡੀ, 6 ਵਜੇ ਨਿਕਲਣਾ ਸੀਗਾ ਉਹਦੇ ਤੋਂ। ਸਾਡਾ ਵਿਚਾਰਾ ਸਰਵਿਸ ਕਾਲ ਵਾਲਾ ਹੀ ਬੌਂਦ ਲਿਆ ਫਿਰਦਾ, ਉਹ ਪਤਾ ਨਹੀਂ ਕਿਹਨੂੰ ਫੋਨ ਲਾਈ ਬੈਠਾ। ਹੁਣ ਚੱਕਰ ਇਹ ਪੈ ਰਿਹਾ ਕਿ ਜਦੋਂ ਅਸੀਂ ਇਸ ਟ੍ਰੇਨ ਨਾਲ ਕਨੈਕਟ ਕਰ ਰਹੇ ਹਾਂ ਵਾਇਰ ਹੈ ਨਾ, ਤਦ ਨਹੀਂ ਚੱਲ ਰਹੀ ਕੋਈ ਲਾਈਟਸ। ਉਹਨੇ ਆਪਦੀ ਵੈਨ ਨਾਲ ਕਨੈਕਟ ਕੀਤੀ ਹੋਣੀ ਹੈ, ਉਹ ਤੋਂ ਚੱਲ ਪਈਆਂ।
ਉਹਨੂੰ ਲੱਗਿਆ ਕਿ ਟਰੱਕ 'ਚ ਕੋਈ ਦਿੱਕਤ ਆ। ਅਸੀਂ ਕਿਹਾ ਨਹੀਂ, ਅਸੀਂ ਨਾਲ ਦੇ ਟ੍ਰੇਲਰ 'ਚੋਂ ਹੀ ਲਾ ਕੇ ਦੇਖੀ ਸੀਗੀਆਂ ਤਾਰਾਂ ਕਨੈਕਟ ਕਰਕੇ ਕਿ ਹਾਂ ਚੱਲਦੀਆਂ ਕਿ ਨਹੀਂ ਚੱਲਦੀਆਂ, ਐਂਡ ਉਹਦੇ 'ਚ ਚੱਲ ਪਈਆਂ, ਠੀਕ ਹੈ। ਅਤੇ ਉਹ ਕਹਿੰਦਾ ਨਹੀਂ ਕੋਈ ਟਰੱਕ 'ਚ ਦਿੱਕਤ ਆ। ਅਸੀਂ ਕਿਹਾ ਅਸੀਂ ਦੂਜੇ ਇੱਕ ਟ੍ਰੇਲਰ 'ਚ ਫੇਰ ਲਾ ਕੇ ਦੇਖ ਲੈਂਦੇ ਹਾਂ। ਅਸੀਂ ਫੇਰ ਲਾ ਕੇ ਦੇਖਿਆ, ਉਹਨੇ ਛੱਡਤੀਆਂ ਲਾਈਟਾਂ ਜਗਮਗ ਜਗਮਗ। ਹੁਣ ਵਿਚਾਰਾ ਬੌਂਦਲਾ ਫਿਰਦਾ ਇੱਧਰ ਉੱਧਰ ਨੂੰ, ਕੀ ਕਰਾਂ ਕੀ ਨਾ ਕਰਾਂ। ਲਾਇਆ ਉਹਨੇ ਵੀ ਆਪਣੇ ਉਸਤਾਦ ਨੂੰ ਲੱਗਦਾ ਫੋਨ, ਹੋਪਫੁਲੀ ਸਹੀ ਹੋ ਜਾਏ ਯਾਰ, ਕਿਉਂਕਿ 8:30 ਪਹਿਲਾਂ ਹੀ ਹੋ ਚੁੱਕੇ ਨੇ। ਲੱਗਿਆ ਤਾਂ ਹੈ ਕੁਛ ਕਰਨ। ਦੇਖੋ ਇੱਦਾਂ ਵੀ ਹੋ ਜਾਂਦਾ ਕਦੇ ਕਦੇ ਕਿ ਵਾਪਸ ਮੁੜਿਆ ਜਾਂਦੇ ਅਸੀਂ। ਹਾਰ ਨਹੀਂ ਮੰਨਦੇ ਵੀਰ, ਹਾਰ ਨਹੀਂ ਮੰਨਦੇ। ਹੁਣ ਉਹ ਜਿਹੜਾ ਝੋਟਾ ਨੀਲੇ ਰੰਗ ਦਾ ਉਹ ਲੈ ਕੇ ਜਾਣਾ, ਹੁਣ ਉਹਨੂੰ ਗਰਮ ਕਰਾਂਗੇ ਅਤੇ ਹੋਪਫੁਲੀ ਉਹਦੇ ਨਾਲ ਕਨੈਕਟ ਹੋ ਕੇ ਸਹੀ ਚੱਲ ਜਾਵੇ। ਬਾਕੀ ਪਤਾ ਨਹੀਂ ਟ੍ਰੇਲਰ 'ਚ ਪ੍ਰੋਬਲਮ ਹੈ ਕਿ ਟਰੱਕ 'ਚ ਹੈ। ਹਾਲੇ ਤੱਕ ਤਾਂ ਇਹੀ ਲੱਗਦਾ, ਮੈਨੂੰ ਇਹ ਲੱਗਦਾ ਕਿ ਟ੍ਰੇਲਰ 'ਚ ਹੈ, ਬੰਦਾ ਗਿਆ ਥੋੜਾ ਟਰੱਕ 'ਚ ਹੈ, ਬਟ ਟਰੱਕ ਨਾਲ ਦੂਜੇ ਟ੍ਰੇਲਰ ਦੀ ਕਨੈਕਸ਼ਨ ਚੱਲ ਰਹੀ ਹੈ। ਇਹਦਾ ਇਸ ਟਰੱਕ ਦਾ ਅਤੇ ਉਹ ਟ੍ਰੇਲਰ ਦਾ ਬ੍ਰੇਕਅਪ ਹੋ ਰੱਖਿਆ ਮੇਰੇ ਹਿਸਾਬ ਨਾਲ, ਇਹ ਤਾਂ ਹਾਲੇ ਨਾਲ ਲਾਈਕਅਪ ਨਹੀਂ ਕਰ ਪਾ ਰਹੇ ਨੇ। ਸੋ ਹੋਪਫੁਲੀ ਹੁਣ ਉਹ ਵਾਲਾ ਹੋ ਜੇ, ਛੁੱਟੀ ਨਹੀਂ ਮਾਰਨੀ, ਕਿਉਂਕਿ ਯੂਟਿਊਬ ਵੱਲੋਂ ਸਾਡੇ ਪੈਸੇ ਆਉਣੇ ਹੀ ਨਹੀਂ ਹੈਗੇ, ਹੈ ਨਾ। ਘਰ ਜਿਹੜੇ ਬਹਿ ਕੇ ਖਾ ਲਾਂਗੇ, ਜਾਣਾ ਤਾਂ ਪੈਣਾ ਹੀ ਹੈ ਕੰਮ 'ਤੇ, ਪਹਿਲਾਂ ਹੀ ਹਫ਼ਤਾ ਘਰ ਬੈਠੇ ਆ। ਸੋ JP ਨੇ ਸਟਾਰਟ ਕਰਤਾ ਹੈ, ਇਹ ਆਪਣੀ ਪਿਆਰੀ ਖੜੀ ਥੱਲੇ। ਚਲੋ ਓਕੇ। ਮੇਰਾ ਪਰਸਨਲ ਫੇਵਰੇਟ ਟਰੱਕ ਇਹ ਹੈ, ਜਾਂ ਫਿਰ ਇੱਕ ਹੋਰ ਹੈਗਾ ਜਿਹੜਾ ਜਿਸ ਤੋਂ ਪਹਿਲਾਂ ਸਟਾਰਟ ਕੀਤਾ ਸੀਗਾ, ਉਹ ਹੈ ਦੂਜੇ ਟਰੱਕ 'ਚ ਹੈ ਕਿ ਉਹ ਫੀਲਿੰਗ ਜੀ ਨਹੀਂ ਆਉਂਦੀ। ਇਹਦੇ 'ਚ ਆਪਣੀ ਘਰ ਵਾਲੀ ਫੀਲਿੰਗ ਹੈ ਪੂਰੀ, ਆਪ ਦਾ ਸਾਰਾ ਕੁਝ ਲੱਗਦਾ ਕਿ ਚਾਦਰ ਤੋਂ ਛਾ ਰੱਖੀ ਆ ਨਾ, ਆਪ ਦਾ ਸਾਰਾ ਕੁਛ ਸੈੱਟ ਹੈ। ਆਪਾਂ ਤਾਂ ਮੈਟ ਮੂਟ ਰੱਖੇ ਹੋਏ ਨੇ, ਖਾਣ ਪੀਣ ਸਾਰਾ ਕੁਝ ਇੱਦਾਂ ਇੰਤਜ਼ਾਮ ਕੀਤਾ ਹੁੰਦਾ। ਉਹਦੇ 'ਚ ਰੀਅਲੀ ਫੀਲਿੰਗ ਹੀ ਨਹੀਂ ਆਉਂਦੀ, ਬਟ ਚਲੋ ਕੰਮ ਹੈ, ਫੀਲਿੰਗਾਂ ਤੋਂ ਬਾਅਦ 'ਚ ਨੇ, ਕੰਮ ਪਹਿਲਾਂ। ਦਿੰਦੇ ਹਾਂ ਅਪਡੇਟ, ਆਫ ਡਿਊਟੀ ਕਰਕੇ ਦੋਨਾਂ ਲੌਗ ਆਊਟ ਕਰ ਦੇ। ਹੋਰ ਕੋਈ ਆਪਸ਼ਨ ਬਚਿਆ ਵੀ ਨਹੀਂ ਆਪਣੇ ਕੋਲ। ਹੁਣ ਦੂਜੇ ਟਰੱਕ ਨਾਲ ਦਿੱਕਤ ਪਤਾ ਨਹੀਂ ਕੀ, ਧੂੰਆਂ ਜਿਹਾ ਨਿਕਲੀ ਜਾ ਰਿਹਾ, ਅਤੇ ਹੋਪਫੁਲੀ ਉਹਨੇ ਅੱਗ ਨਾ ਫੜ ਲਏ ਕਿਉਂਕਿ ਪੰਪ 'ਤੇ ਖੜੇ ਆ। ਔਖਾ ਲਾਸਟ ਟਾਈਮ ਲੈ ਕੇ ਗਏ ਨਾਲੇ ਇਹਨੂੰ ਆਪਾਂ ਸਹੀ ਸਲਾਮਤ ਗਿਆ, ਹੁਣ ਧੂੰਆਂ ਛੱਡੀ ਜਾਂਦਾ ਹੈ, ਪਤਾ ਨਹੀਂ ਕੀ ਹੋ ਗਿਆ। ਪਹਿਲੇ ਦੀ ਹੈਰਾਨਗੀ ਆ ਯਾਰ, ਆਪਣੇ ਕੱਲ ਸੇਫਟੀ ਪਾਸ ਹੋਇਆ। ਹਾਂ ਚੱਲ ਉਹ ਤਾਂ ਟ੍ਰੇਲਰ 'ਚ ਦਿੱਕਤ ਵੀ ਹੋ ਸਕਦੀ, ਉਹ ਤਾਂ ਛੱਡ ਚੱਲ, ਪਹਿਲਾਂ ਇਹਨੂੰ ਤਾਂ ਦੇਖੀਏ। ਹੁਣ ਲੱਗਿਆ ਹੁਣ ਖੋਲ੍ਹਣ, ਦੇਖੋ ਕਾਹਦੇ 'ਚ ਮਾਰਿਆ ਤੂੰ? ਉੱਧਰਲੀ ਸਾਈਡ 'ਤੇ ਅਰੇ ਦੇਖੀ ਮੜ ਜਾ। ਚੱਲ ਬਾਬੇ ਦੀ ਕਿਰਪਾ ਨਾਲ ਤਾਂ ਨਹੀਂ ਲੱਗ ਰਿਹਾ ਕਿ ਅੱਗ ਲੱਗ ਗਈ ਹੈ। ਮੋਸਟ ਪ੍ਰੋਬਬਲੀ ਅੱਗ ਵੀ ਤੂੰ ਆ ਜਾ ਨਹੀਂ ਕਰ ਰਿਹਾ, ਸੋ ਸਹੀ ਹੈ। ਮਤਲਬ moment of truth, let's see. ਨਹੀਂ ਅੜ ਗਈ, ਖੜੀ ਜੋ ਮੈਂ ਕਰਦਾ ਆਪਣਾ ਸੈਟ, ਚੱਲਦਾ ਪਿਆ। ਚਲੋ ਹੁਣ ਮੈਨੂੰ ਸਾਰਾ ਕੁਝ ਲਾ ਕੇ ਫੇਰ ਕਰਦਾ ਬਾਕੀ ਦਾ ਕੰਟੀਨਿਊ। ਨਾ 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 ਬਈ ਹੋ ਰਹੀ ਸੀ ਹਥੋੜਾ ਤੇ ਅੱਗੇ ਬੈਕ, ਲੈਟਸ ਨਾਓ ਡੂ ਦ ਪ੍ਰੀ ਟ੍ਰੈਪ। ਚੈੱਕ ਕਰ ਲਈਦੇ ਨੇ ਉੱਤੇ ਉਹ ਲਾਈਟਾਂ ਵਰਕਿੰਗ ਜਿਹੜੀ ਉਹ ਨਹੀਂ ਚੱਲ ਰਹੀ ਸੀਗਾ ਬੇਸਿਕਲੀ, ਹੁਣ ਸਾਰੀ ਚੱਲ ਰਹੀਆਂ ਨੇ। ਆਹ ਸਾਈਡ ਲਾਈਟਾਂ ਚੱਲ ਰਹੀਆਂ ਨੇ ਅੱਗੇ, ਟਾਇਰ ਆਲ ਗੁੱਡ ਓਕੇ। ਸੌਣ ਤੋਂ ਪਹਿਲਾਂ ਨਿੱਕੀ ਜਿਹੀ ਅਪਡੇਟ, ਬਿਕਾਜ਼ JP ਦੀ ਪਹਿਲਾਂ ਡਰਾਈਵ ਹੈ ਕਿ 10:15 ਅਸੀਂ ਨਿਕਲ ਗਏ ਸੀਗੇ, 6 ਵਜੇ ਨਿਕਲਣਾ ਸੀਗਾ, ਬਟ ਇਟ ਇਜ਼ ਵਾਟ ਇਟ ਇਜ਼, ਬਿਕਾਜ਼ ਸਾਡੀ ਵੀ ਕੋਈ ਗਲਤੀ ਨਹੀਂ ਹੈ। ਅਸੀਂ ਹੁਣ ਨਹੀਂ ਕੁਛ ਕਰ ਸਕਦੇ ਸੀਗੇ, ਅਸੀਂ ਤਾਂ ਟਾਈਮ 'ਤੇ ਪਹੁੰਚ ਗਏ ਸੀਗੇ। ਅਤੇ ਨਾਲ ਸਲੀਪ ਐਂਡ ਮੇਰੀ ਡਰਾਈਵ ਹੈਗੀ ਸਵੇਰੇ, ਫਿਰ ਆਪਾਂ ਗੱਲਾਂ ਕਰ ਸਕਦੇ ਹਾਂ ਇਸ ਵਾਰੀ। ਬਟ
ਮਿਲਦੇ ਆ ਤੁਹਾਨੂੰ ਸਵੇਰੇ ਹੁਣ ਜਦੋਂ ਮੇਰੀ ਡਰਾਈਵ ਹੋਊਗੀ। ਓਕੇ Suppress my feelings 'cause